ਹੁਣ ਆਪਾਂ ਇੱਕ ਬੜੀ ਨਵੀਂ ਚੀਜ਼ ਸਿੱਖਣੀ ਆ। ਉਹ ਇਹ ਕਿ ਮੰਨ ਲਓ ਕੋਈ ਤਿਹਾਈ ਹੋਵੇ, ਜਿੱਦਾਂ ਆਪਾਂ ਪਿਛਲੇ ਵੀਡੀਓ ਦੇ ਵਿੱਚ ਗੱਲ ਕੀਤੀ ਸੀ ਕਿ ਸਿੰਪਲ ਤਿਹਾਈ ਲਓ, ਕਿਟ ਗਦੀਗਨ ਧਾ, ਕਿਟ ਗਦੀਗਨ ਧਾ, ਕਿਟ ਗਦੀਗਨ ਧਾ। ਕੋਈ ਕਹਿੰਦਾ ਤੁਹਾਨੂੰ, ਜਾਂ ਕੋਈ ਵੀ ਤੁਹਾਡੇ ਕੋਲ ਆਪਣੀ ਕੋਈ ਤੁਹਾਡੀ ਮਨਪਸੰਦ ਤਿਹਾਈ ਆ, ਉਹਦੀਆਂ ਕਿੰਨੀਆਂ ਵੀ ਮਾਤਰਾਵਾਂ ਹੋਣ, ਅਗਲਾ ਕਹਿੰਦਾ ਕਿ ਇਹਨੂੰ ਯਾਰ ਇਹਦੀ 3 ਤਾਲ ਦੀ ਫਰਮੈਸ਼ੀ ਚੱਕਰਦਾਰ ਬਣਾਓ, ਤਾਂ ਕਿ ਇਹਦੀ ਜਿਹੜਾ ਪਹਿਲਾ ਪੱਲਾ ਆ ਉਹ ਪਹਿਲੀ ਵਾਰੀ ਸਮ 'ਤੇ ਆਵੇ, ਦੂਜੀ ਵਾਰੀ ਦੂਜਾ, ਤੀਜੀ ਵਾਰੀ ਤੀਜਾ। ਹੁਣ ਦੇਖੋ ਸਾਡੇ ਕੋਲ ਕੁਛ ਨਹੀਂ ਹੈ, ਨਾ ਸਾਨੂੰ ਪਤਾ ਹੈ ਕਿੰਨੇ ਆਵਰਤਨਾਂ 'ਚ ਆਉਣੀ ਆ, ਨਾ ਸਾਨੂੰ ਪਤਾ ਇਹਦਾ ਮੁਖੜਾ ਕਿੱਡਾ ਬਣਨਾ, ਨਾ ਸਾਨੂੰ ਪਤਾ ਹੈ ਕਿ ਇਹ ਕਿੰਨਵੀਂ ਮਾਤਰਾ ਤੋਂ ਚੁੱਕ ਹੋਣੀ ਆ। ਸੋ ਕੀ ਕਰਨਾ? ਸੋ ਐਡਾ ਮੁਸ਼ਕਲ ਕੰਮ ਨਹੀਂ ਹੈ। ਹੁਣ ਸਾਨੂੰ ਇਹ ਜ਼ਰੂਰ ਪਤਾ ਹੈ ਕਿ ਸਾਡੇ ਕੋਲ ਕਹਿ ਰਹੇ ਹਾਂ ਅਸੀਂ ਕਿਟ ਤੇ ਗਦੀਗਨ ਧਾ, ਕਿਟ ਤੇ ਗਦੀਗਨ ਧਾ, ਕਿਟ ਤੇ ਗਦੀਗਨ ਧਾ। ਇਹਨੂੰ ਇਹ ਕਹਿਣ ਦੀ ਬਜਾਏ ਹੁਣ ਪਹਿਲਾਂ ਇਹਦੀਆਂ ਮਾਤਰਾ ਦੇਖੋ, 9 ਆ, 3 ਮਾਤਰਾ ਦਾ ਇੱਕ ਪੱਲਾ, 3 ਤੇ ਆ 9। ਹੁਣ ਸਾਨੂੰ ਇਹ ਜ਼ਰੂਰ ਪਤਾ ਕਿ ਜਿਹੜਾ ਪਹਿਲਾ ਪੱਲਾ ਉਹਨੇ ਸਮ 'ਤੇ ਆਉਣਾ, ਅਤੇ ਜਿਹੜਾ ਪਹਿਲਾ ਤਿਹਾਈ ਚੱਕਰਦਾਰ ਦਾ ਪੱਲਾ ਆ ਉਹਨੇ ਕਿੱਥੇ ਜਾ ਕੇ ਮੁੱਕਣਾ? ਇਹ ਸੋਚੋ। ਉਹ ਸਦਾ ਹੀ ਮੁੱਕਦਾ ਹੁੰਦਾ 17 ਜਮਾ 2 ਪੱਲੇ, ਜਿੱਦਾਂ ਆਪਾਂ ਪਿਛਲੇ ਵਿੱਚ ਕੱਟਦੇ ਸੀ। 2 ਪੱਲੇ ਇਹਦੇ ਹੈਗੇ ਆ 6 ਦੇ ਬਰਾਬਰ। ਸੋ 17 ਜਮਾ 6 23 ਤੇ ਇਹਨੇ ਜਾ ਕੇ ਮੁੱਕ ਜਾਣਾ। ਹੁਣ ਸਾਡੇ ਕੋਲ ਇੱਕ ਨੰਬਰ ਹੋਰ ਆ ਗਿਆ। ਹੁਣ ਆਪਾਂ ਕੀ ਕਰਨਾ? ਇਹਨੂੰ ਕਿਸੇ ਤਰੀਕੇ ਨਾਲ ਫਿੱਟ ਕਰਕੇ 14 ਮਾਤਰਾ। ਸਾਨੂੰ ਉਹ ਨਹੀਂ ਹੱਲੇ ਪਤਾ ਵੀ ਅਸੀਂ ਮੁਖੜਾ ਕਿੰਨਾ ਬਣਾਉਣਾ, ਆਪਾਂ ਮਾਤਰਾਵਾਂ ਕਿੰਨੀਆਂ ਛੱਡਣੀਆਂ, ਪਰ ਸਾਨੂੰ ਇਹ ਪਤਾ ਲੱਗ ਗਿਆ ਵੀ ਕਿਟ ਗਦੀਗਨ ਧਾ, ਕਿਟ ਗਦੀਗਨ ਧਾ, ਕਿਟ ਗਦੀਗਨ ਧਾ, ਅਤੇ ਇੱਥੇ ਸਾਡੀਆਂ 23 ਹੋ ਜਾਣੀਆਂ। ਇਹਨੂੰ 23 ਤੇ ਜਾ ਕੇ ਮੁੱਕ ਜਾਣਾ। ਹੁਣ ਆਪਾਂ ਦੇਖਣਾ ਵੀ 23 ਤੋਂ ਬਾਅਦ ਜਦੋਂ ਇਹਦਾ ਦੂਜੇ ਪੱਲੇ ਦਾ ਦੂਜਾ ਸਮ ਆਉਣਾ 33 ਤੇ, ਉੱਥੇ ਤੱਕ ਕੀ ਹੋਣਾ? ਹੁਣ ਇਹ ਆਪਾਂ ਨਵੀਂ ਚੀਜ਼ ਦੇਖਣੀ ਆ। ਜਿੱਦਾਂ ਆਪਾਂ ਪਹਿਲਾਂ ਕਹਿੰਦੇ ਸੀਗੇ ਕਿ ਪਹਿਲੇ ਸਮ ਤੱਕ ਕੀ ਹੋਣਾ? ਛੱਡੀਆਂ ਹੋਈਆਂ ਮਾਤਰਾ, ਮੁਖੜਾ ਤੇ ਇੱਕ ਪੱਲਾ, ਤੇ ਉੱਥੇ ਸਮ ਆਉਣਾ ਚਾਹੀਦਾ। ਹੁਣ ਦੂਜੇ ਜਿਹੜਾ ਸਮ ਆ ਉਹ ਤੋਂ ਪਹਿਲਾਂ ਕੀ ਹੁੰਦਾ ਇੱਕ ਪੂਰਾ ਪੱਲਾ ਵੱਜ ਜਾਂਦਾ, ਫਿਰ ਇੱਕ ਮੁਖੜਾ ਵੱਜ ਜਾਂਦਾ, ਤੇ 2 ਪੱਲੇ ਵੱਜ ਜਾਂਦੇ ਆ, ਕਿਉਂਕਿ ਦੂਜੇ ਪੱਲੇ ਨੇ ਸਮ 'ਤੇ ਆਉਣਾ। ਸੋ ਇਹਦਾ ਮਤਲਬ ਆਪਾਂ ਕੀ ਕਰ ਸਕਦੇ ਹਾਂ ਕਿ ਇਹ ਸਾਨੂੰ ਪਤਾ ਕਿ 23, ਕਿਉਂਕਿ 23 ਮਾਤਰਾ 'ਤੇ ਪਹਿਲਾ ਪੱਲਾ ਮੁੱਕ ਗਿਆ, ਜੋ ਵੀ ਹੋ ਗਿਆ, ਤੇ ਜਮਾ 2 ਪੱਲੇ ਤੇ ਜਮਾ ਮੁਖੜਾ ਉਹਨਾਂ ਨੇ 33 ਦੇ ਬਰਾਬਰ ਹੋਣਾ, ਕਿਉਂਕਿ ਉਹਨਾਂ ਨੇ 33 ਤੱਕ ਮੁਖੜਾ ਹੀ ਵੱਜਣਾ ਤੇ 2 ਪੱਲੇ ਹੋਰ ਵੱਜਣੇ ਹੀ ਚਾਹੀਦੇ ਆ। ਸਾਨੂੰ ਪਤਾ ਕਿ 2 ਪੱਲਿਆਂ ਦੀ ਵੈਲਿਊ ਕਿੰਨੀ ਆ? 6। ਇਹਦਾ ਮਤਲਬ 23 ਜਮਾ 6 ਜਮਾ ਮੁਖੜਾ 33 ਦੇ ਬਰਾਬਰ ਆ। 23 ਤਾਂ 6 29, ਅਤੇ ਫਿਰ ਮੁਖੜੇ ਦੀ ਵੈਲਿਊ ਕੀ ਹੋ ਗਈ? 33 ਚੋਂ 29 ਘਟਾ ਦਿਓ, 4। ਹੁਣ ਸਾਨੂੰ ਇਹ ਵੀ ਪਤਾ ਲੱਗ ਗਿਆ ਵੀ ਇਹਦਾ 4 ਮਾਤਰਾ ਦਾ ਮੁਖੜਾ ਬਣਨਾ। ਹੁਣ ਉਹ ਤੁਹਾਨੂੰ ਪਤਾ ਆ ਵੀ ਮਾਤਰਾਵਾਂ ਕਿੰਨੀਆਂ ਛੱਡਣੀਆਂ, ਉਹ ਆਪਾਂ ਪਹਿਲਾਂ ਦੇਖ ਹੀ ਆਏ ਆ। ਇੱਕ ਪੱਲਾ ਤੇ ਮੁਖੜਾ ਸਮ ਤੱਕ ਵੱਜਣਾ, ਸੋ 4 ਜਮਾ 3 7, 17 ਤੱਕ ਇੰਨਾ ਵੱਜਣਾ, ਅਤੇ ਆਪਾਂ 17 ਤੋਂ 7 ਘਟਾ ਦਈਏ ਤੇ 10। ਇਹਦਾ ਮਤਲਬ ਆ ਦੇਖੋ, 1 2 3 4 5 6 7 8 9 10 ਮਾਤਰਾ ਆਪਾਂ ਛੱਡਣੀਆਂ। ਉਹ ਤੋਂ ਬਾਅਦ 4 ਮਾਤਰਾ ਦਾ ਮੁਖੜਾ ਵਜਾਣਾ, 1 2 3 4। ਉਹ ਤੋਂ ਬਾਅਦ ਆਪਾਂ ਤਿਹਾਈ ਲਾ ਦੇਣੀ, ਕਿਟ ਤੇ ਗਦੀਗਨ ਧਾ, ਕਿਟ ਤੇ ਗਦੀਗਨ ਧਾ, ਕਿਟ ਤੇ ਗਦੀਗਨ ਧਾ। ਹੁਣ ਆਪਾਂ ਸਿਰਫ 4 ਮਾਤਰਾ ਦਾ ਮੁਖੜਾ ਵਜਾਣਾ, 1 2 3 4। ਹੁਣ 2 ਵਾਰੀ ਤਿਹਾਈ ਆਉਣੀ ਚਾਹੀਦੀ ਆ, ਕਿਟ ਤੇ ਗਦੀਗਨ ਧਾ, ਕਿਟ ਤੇ ਗਦੀਗਨ ਧਾ ਆ ਗਈ, ਕਿਟ ਤੇ ਗਦੀਗਨ ਧਾ। ਫਿਰ ਹੁਣ 4 ਮਾਤਰਾ ਦਾ ਮੁਖੜਾ ਵਜਾ ਦੇਣਾ, 1 2 3 4। ਹੁਣ ਇਹ ਤੀਜੀ ਵਾਰੀ ਆਉਣੀ ਚਾਹੀਦੀ ਆ, ਕਿਟ ਤੇ ਗਦੀਗਨ ਧਾ, ਕਿਟ ਤੇ ਗਦੀਗਨ ਧਾ, ਕਿਟ ਤੇ ਗਦੀਗਨ ਧਾ। ਲਓ ਕਿੰਨੀ ਸੌਖੀ ਆ ਗਈ। ਸੋ ਇਸ ਤਰੀਕੇ ਨਾਲ ਇਹ ਕੋਈ ਇੰਨਾ ਬੜਾ ਭੇਦ ਨਹੀਂ ਹੈ। ਹੁਣ ਤੁਹਾਡੇ ਲਈ ਇਹ ਸਦੀਆਂ ਤੋਂ ਲੁਕੀ ਛਿਪੀ ਚੀਜ਼ ਆਈ ਆ, ਪਰ ਮੈਥ ਐਸੀ ਚੀਜ਼ ਆ ਜੇ ਤੁਸੀਂ ਥੋੜ੍ਹਾ ਜਿਹਾ ਧਿਆਨ ਦਿਓ ਤਾਂ ਆਪਣੇ ਭੇਦ ਖੋਲ੍ਹਦਾ। ਅਤੇ ਗਣਿਤ ਦੀ ਇੱਕ ਹੋਰ ਬਹੁਤ ਵਧੀਆ ਗੱਲ ਆ ਕਿ ਇਹਦੇ ਵਿੱਚ ਇੱਕੋ ਹੀ ਉੱਤਰ ਆਉਂਦਾ ਚੀਜ਼ ਦਾ, ਅਤੇ ਤੁਸੀਂ ਥੋੜ੍ਹਾ ਜਿਹਾ ਉਹਦਾ ਧਿਆਨ ਦਿਓ ਤਾਂ ਉਹ ਤੁਹਾਡੇ ਵੱਲ ਨੂੰ ਚੀਜ਼ ਉੱਭਰ ਕੇ ਆਉਂਦੀ ਹੈ। ਅਤੇ ਹੁਣ ਇਸ ਤਰੀਕੇ ਨਾਲ ਤੁਸੀਂ ਕੋਈ ਵੀ ਫਰਮੈਸ਼ੀ ਚੱਕਰਦਾਰ ਬਣਾ ਸਕਦੇ ਆ, ਕਿਸੇ ਵੀ ਮਾਤਰਾ ਤੋਂ, ਕਿਸੇ ਵੀ ਤਿਹਾਈ ਤੋਂ, ਅਤੇ ਜੇ ਉਹ ਫਿੱਟ ਆਉਂਦੀ ਹੋਵੇ ਤਾਂ ਉਹ ਤੁਹਾਡੀ ਇਸ ਫਾਰਮੂਲੇ ਦੇ ਵਿੱਚ ਫਿੱਟ ਆ ਜਾਣੀ ਆ। ਹੁਣ ਆਪਾਂ ਅਗਲੇ ਵੀਡੀਓ ਦੇ ਵਿੱਚ ਦੇਖਾਂਗੇ ਕਿ ਕਮਾਲੀ ਚੱਕਰਦਾਰ ਕੀ ਚੀਜ਼ ਹੁੰਦੀ ਹੈ।